ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਨਸ਼ਾ ਵਿਰੋਧੀ ਮੁਹਿੰਮ ਨੂੰ ਤੇਜ਼ ਕਰਦਿਆਂ ਅੱਜ ਖੁਸ਼ੀਆਂ ਦੇ ਰਾਖੇ ਟੀਮ ਫਗਵਾੜਾ ਵੱਲੋਂ ਕਰਨਲ ਤਰਨਜੀਤ ਸਿੰਘ ਦੀ ਅਗਵਾਈ ਅਤੇ ਸੁਪਰਵਾਈਜ਼ਰ ਦਿਨੇਸ਼ ਕੁਮਾਰ ਦੇ ਉੱਦਮ ਉਪਰਾਲੇ ਸਦਕਾ ਪਿੰਡ ਲੱਖਪੁਰ, ਪਿੰਡ ਰਾਵਲਪਿੰਡੀ ਅਤੇ ਪਿੰਡ ਰਿਹਾਣਾ ਜੱਟਾ ਸਥਿਤ ਕੈਮਿਸਟਾਂ ਦੀਆਂ ਦੁਕਾਨਾਂ 'ਤੇ ਮਾਲਕਾਂ ਨੂੰ ਅਪੀਲ ਪੱਤਰ ਦੇ ਕੇ ਕਿਸੇ ਵੀ ਨੌਜਵਾਨ ਜਾਂ ਵਿਅਕਤੀ ਨੂੰ ਖਾਲੀ ਸਰਿੰਜ, ਨਸ਼ੀਲੀ ਗੋਲੀ, ਕੈਪਸੂਲ ਜਾਂ ਟੀਕਾ ਬਿਨਾਂ ਡਾਕਟਰ ਦੀ ਪਰਚੀ ਤੋਂ ਨਾ ਦੇਣ ਦੀ ਅਪੀਲ ਕੀਤੀ ਗਈ। ਇਸ ਮੌਕੇ ਵੱਖ ਵੱਖ ਪਿੰਡਾਂ ਦੇ ਕੈਮਿਸਟਾਂ ਨੇ ਪ੍ਰਣ ਕੀਤਾ ਕਿ ਉਹ GOG ਟੀਮ ਵੱਲੋਂ ਚਲਾਈ ਜਾ ਰਹੀ ਇਸ ਨਸ਼ਾ ਵਿਰੋਧੀ ਮੁਹਿੰਮ ਦਾ ਸਾਥ ਦਿੰਦੇ ਹੋਏ ਕਿਸੇ ਨੂੰ ਵੀ ਬਿਨਾਂ ਡਾਕਟਰੀ ਪਰਚੀ ਕੋਈ ਵੀ ਐਸੀ ਦਵਾਈ ਜਾਂ ਟੀਕਾ ਨਹੀਂ ਦੇਣਗੇ। ਇਹਨਾਂ ਸਾਨੂੰ ਅਪੀਲ ਕੀਤੀ ਵੀ ਤੁਸੀਂ ਕੋਈ ਵੀ ਨਸ਼ੀਲਾ ਪਦਾਰਥ ਨਾ ਯੂਜ਼ ਕੀਤਾ ਜਾ ਅਤੇ ਨਾ ਹੀ ਕਿਸੇ ਨੂੰ ਗਲਤ ਸਿੰਜਾਂ ਦਿੱਤੀਆਂ ਜਾਣ ਅਤੇ ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਾਂਗੇ ਪੂਰਾ ਔਰ ਕੋਈ ਨਸ਼ੀਲਾ ਪਦਾਰਥ ਨਹੀਂ ਯੂਜ਼ ਕਰਾਂਗੇ। ਪਰਵ ਕਰ ਮੈਡੀਕਲ ਸਟੋਰ ਦੀ ਪ੍ਰੋਪਰਾਈਟਰ ਵੀ ਹਾਂ, ਦੈਨ ਕੁਆਲੀਫਾਈ ਪਰਸਨ ਵੀ ਹਾਂ ਅਤੇ ਮੇਰਾ ਇੱਕੋ ਹੀ ਏਮ ਹੈ, ਮੈਂ ਜਿਹੜੀ ਤੁਹਾਡੀ ਚੱਲ ਰਹੀ ਮੁਹਿੰਮ ਹੈ ਇਹਦੇ ਬਿਲਕੁਲ ਨਾਲ ਆ। ਮੈਂ ਹੁਣ ਨਾਲ ਨਹੀਂ ਹੈ, ਮਤਲਬ ਇਹ ਕਹਿ ਲਓ ਕਿ ਮੈਂ ਕਾਫੀ ਟਾਈਮ ਤੋਂ ਇਹਦੇ ਨਾਲ ਜੁੜੀ ਹੋਈ ਹਾਂ। ਮੇਰੇ ਲੋਕਾਂ ਨਾਲ ਦੁਸ਼ਮਣੀ ਵੀ ਪਈ ਹੈ ਇਹਨਾਂ ਗੱਲਾਂ 'ਤੇ, ਬਹੁਤ ਗੱਲਾਂ ਕਰਕੇ, ਔਰ ਮੈਂ ਗੁਰੂ ਪਾਤਸ਼ਾਹ ਨੇ ਜੇ ਮੈਨੂੰ ਆਪਣੇ ਸਿੰਘ ਨਹੀਂ ਸਾਜਿਆ ਤਾਂ ਮੈਂ ਪੂਰਾ ਸਿਰ ਧੜ ਦੀ ਬਾਜੀ ਲਾ ਕੇ ਵੀ ਇਹਨੂੰ ਨਿਭਾਉਂਗੀ ਔਰ ਪੂਰਾ ਪੂਰਾ ਜਿਹੜਾ ਸਿਸਟਮ ਦੇ ਨਾਲ ਚੱਲਾਂਗੀ, ਜਿੰਨਾ ਹੋ ਸਕੇ ਸਪੋਰਟ ਕਰਾਂਗੀ। ਜਗਵਿੰਦਰ ਸਿੰਘ ਦੇ ਫਾਰਮੇਸੀ 'ਤੇ ਆਏ ਸੀ, ਸਿਰਫ ਇੱਕ ਅਪੀਲ ਪੱਤਰ ਦੇਣ ਆਏ ਸੀ ਕਿ ਵੀ ਇਹ ਪਿੰਡ ਦੀ ਜਿਹੜੀ ਨਸ਼ਾ ਛੁਡਾਓ ਜਿਹੜਾ ਅਭਿਆਨ ਚੱਲ ਰਿਹਾ ਇਹਦੇ ਵਿੱਚ ਇਹ ਬੜੇ ਵੱਡੇ ਭਾਗੀਦਾਰ ਬਣਨ। ਕਿਸੇ ਵੀ ਬੰਦੇ ਨੂੰ, ਕਿਸੇ ਵੀ ਨੌਜਵਾਨ ਨੂੰ ਜਿਹੜਾ ਇਸ ਕੰਮ ਪਾਸੇ ਪੈ ਗਿਆ ਉਹਨੂੰ ਕੋਈ ਵੀ ਐਸੀ ਦਵਾਈ ਨਾ ਦੇਣ ਜਿਹਦੇ ਵਿੱਚ ਉਹ ਨਸ਼ੇ ਦਾ ਕੋਈ ਪਦਾਰਥ ਹੋਵੇ। ਜੇ ਕੋਈ ਐਸੀ ਚੀਜ਼ ਦੇਣੀ ਵੀ ਹੈ ਤਾਂ ਕਿਰਪਾ ਕਰਕੇ ਜਦ ਤੱਕ ਡਾਕਟਰ ਨਹੀਂ ਲਿਖਦਾ ਉਦੋਂ ਤੱਕ ਨਾ ਕੋਈ ਐਸਾ ਸਿਰਪ ਦੇਣ, ਨਾ ਕੋਈ ਐਸੀ ਟੈਬਲੇਟ ਦੇਣ ਆਪਦੀਆਂ। ਇਹ ਦੱਸ ਦਿੰਦੇ ਕਿ ਕਈ ਵਾਰੀ ਆ ਕੇ ਲੋਕ ਛੋਟੀ ਮੋਟੀ ਚੀਜ਼ਾਂ ਲਈ ਜ਼ਿਆਦਾ ਇਨਸਿਸਟ ਕਰਦੇ ਨੇ ਅਤੇ ਅਸੀਂ ਇਹਨਾਂ ਨੂੰ ਨਾ ਕਰ ਦਿੰਦੇ ਹਾਂ। ਬੜੀ ਖੁਸ਼ੀ ਵਾਲੀ ਗੱਲ ਹੈ, ਅਸੀਂ ਇਸ ਅਪੀਲ ਪੱਤਰ ਰਾਹੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਪਿੰਡ ਦੇ ਵਿਕਾਸ ਦੇ ਵਿੱਚ, ਹਰ ਕੰਮ ਦੇ ਵਿਕਾਸ ਦੇ ਵਿੱਚ, ਖਾਸ ਕਰ ਨਸ਼ਾ ਛੁਡਾਓ ਦੇ ਵਿਕਾਸ ਦੇ ਵਿੱਚ ਪਿੰਡ ਦੀ ਮਦਦ ਕਰਨ। ਜੇ ਕੋਈ ਜ਼ਿਆਦਾ ਤੰਗ ਕਰਦਾ ਤਾਂ ਉਹ ਆਪਣੇ ਸਰਪੰਚ ਸਾਹਿਬ ਨੂੰ ਜਾ ਕੇ ਅਸੀਂ ਇਨਫੋਰਮ ਕਰ। ਇਸ ਮੌਕੇ ਸੁਪਰਵਾਈਜ਼ਰ ਦਿਨੇਸ਼ ਕੁਮਾਰ, ਪੰਚ ਸੁਰਜੀਤ ਸਿੰਘ, ਪੰਚ ਨਿਹਾਲ ਸਿੰਘ, ਪੰਚ ਸਵਰਨ ਸਿੰਘ, GOG ਦੀਸ਼ਾ ਮਲਕਪੁਰ, GOG ਕੁਲਵੀਰ ਸਿੰਘ, GOG ਚਰਨਜੀਤ ਸਿੰਘ, ਓਂਕਾਰ ਸਿੰਘ ਪਾਂਸਟਾ, ਪ੍ਰੇਮ ਸਿੰਘ, ਰਾਮਪਾਲ, ਨਾਨਕ ਸਿੰਘ ਹਰਬੰਸਪੁਰ, ਹਰਜਿੰਦਰ ਸਿੰਘ ਵਾਹਿਦ, ਮੱਖਣ ਸਿੰਘ, ਸੁਖਦੇਵ ਸਿੰਘ ਤੋਂ ਇਲਾਵਾ ਹੋਰ ਪਿੰਡ ਵਾਸੀ ਹਾਜ਼ਰ ਸਨ।